मैं नहीं कहती कि कई जने नहीं पता होएगा, तुहाडे विचों बहुत जने ऐसे ने जिन्होंने इस बारे जानकारी होएगी, तो पर कई ऐसे ने, कई नहीं कहांगे, बहुत सारे लोग इदा के होणगे जिन्होंने इस बारे पता ही नहीं है। तो हाईवेज़ से अक्सर देखने को मिलते हैं, दो दो किलोमीटर की दूरी पर यह बने होंगे ने। आ वाली जानकारी जी है तुम अगे भी शेयर करो, बाकियों नाल भी शेयर करो, वीडियो में वो तो वह शेयर करो ताकि ये जानकारी लोगों तक पहुँच सके, ताकि कोई भी जी अनहोनी होने वाली होंगी उस तो पहले ही जो इंसान है वह बच सके। जेकर रोड उत्ते कोई भी एक्सीडेंट वापर जाता है, कोई भी हादसा वापरता, तो उस समय आप किसी कॉल लगानी है, एमरजेंसी कॉल लगानी है, जिदा कि पुलिस नू या फिर एंबूलेंस बुलानी है, तो इतने जाके देख सकते हो कि एक बटन बनया, तो स्पीकर भी बने कि इतों की आप बोलना तो उधरों की आवाज़ भी आएगी। फिलहाल जो लग्या हो एमरजेंसी बोर्ड लग्या हो ना, एक आदि लिए तुम्हें पता कभी जानने की कोशिश नहीं की? लाइट लूट पा रहा है, लाइट जगदी है, इतना लाइट जगदी है, मैं लाइट बारे सोचा, मैं लाइट लूट होनी है। ये मैं तुम्हें दसदा, ये एमरजेंसी इसलिए लिखा होंगे, SOS ये लिखा होंगे, जो कोई सड़क हादसा वापर जाए तो इतों की फोन हो जाता है। तुम्हें हूँ पता लग गया, जब पुलिस स्टेशन पर जाना, जिदा हूँ अपने फोन लोग नहीं कटते है ना, तो इतों की इसलिए यह है कि फोन असी उत्थे लगा सकीए, इन प्रेस करा तो इतों की आवाज़ जाएगी, उधरों आवाज़ आएगी, यानी कि पुलिस स्टेशन के कॉल चली जाएगी, तो एंबूलेंस वालू भी फोन चला जाएगा, ताकि जो कोई हादसा होंगे, हूँ अपना नंबर नहीं देंगे कई है ना, तो उत्थे जानकारी जी पहुँच जाएगी, तो लोकेशन अपने आप ये GPS सिस्टम भी है, अपने आप ट्रैक हो जाती है लोकेशन। जानकारी किमें लगी? बहुत वधिया लगी मैडम, क्योंकि अजक तुम्हें पता बच्चे भी अजक चलाते हैं ना, उन्होंने नहीं इन्नी नॉलेज हैगी, तो एक्सीडेंट ज़्यादा होंगे आ, इस करके जिनी ज़्यादा नॉलेज दी जाए वधिया, इस करके मतलब लोगों को पता लगना चाहिए वा। सत श्री अकाल जी, तुसीं वेख रहे हो पंजाब न्यूज़, मैं तुहाडे नाल खुशबू शर्मा। दोस्तों अज एक बहुत ज़्यादा जरूरी जानकारी देने लई तुहाडे कोल पहुँची हाँ। अक्सर असीं हाईवेज़ ते जाने आ, GT रोड्स ते जाने, तो बहुत सारे सानूं इदां दे बॉक्स दिखदे होणगे, देख सकते हो, कैमरामैन नूं कहांगी घुमा के दिखाण, उधरों दी आके दिखाओ कि किस तरह के डब्बे होंदे ने, की लिखिया होंदा इहदे ते, SOS लिखिया होंदा ते एमरजेंसी लिखिया होंदा, SOS यानी सेव आर सोल्स, तो एमरजेंसी कि कोई भी बहुत ज़्यादा जो एमरजेंसी पै जाए उदों फोन करना है। पर इस बारे अक्सर सानू नहीं पता हुंदा, या कह सकते जिहड़े लोग जा रहे हैं, मैं नहीं कहती कि कई जणियां नूं नहीं पता होएगा, तुहाडे विचों बहुत जने ऐसे ने जिन्हां नूं इस बारे जानकारी होएगी, तो पर कई ऐसे ने, कई नहीं कहांगे, बहुत सारे लोग इदां दे होणगे जिन्हां नूं इस बारे पता ही नहीं है, तो हाईवेज़ ते अक्सर देखने को मिलते हैं, दो दो किलोमीटर की दूरी पर यह बने होंगे ने। हुण इधरली साइड तो परली साइड 2 किलोमीटर की दूरी पर यह जिहड़ा SOS इक होर होएगा, जिहदा मकसद तुहानूं मैं दस दिंदी हां, इह वा कि जेकर रोड उत्ते कोई भी एक्सीडेंट वापर जाता, कोई भी हादसा वापरता, तो उस समय आप किसी नूं कॉल लगानी है, एमरजेंसी कॉल लगानी है, जिदा कि पुलिस नूं या फिर एंबूलेंस बुलानी है, तो इतने जाके देख सकते हो कि एक बटन बनया, तो स्पीकर भी बने कि इतों की आप बोलना तो उधरों की आवाज़ भी आएगी, तो इन्दे लई आह चीज़ हुंदी है। हुण इदां हुंदा अक्सर कि राह दे विच जरूर, मैं नहीं कहती कि एक्सीडेंट होवे, बट हो जाते हैं, जिदा हादसे, सड़क हादसे जो आप गल करिए बहुत सारे होंगे भी ने, तो उस सिचुएशन विच कई लोग की करते, जरूर उस बंदे नू जरूर चकते आ, पर कतराते ने कि असी फोन नहीं करना अपने फोन तो, क्यों? क्योंकि उन्होंने होंगे कि बाद चो पुलिस सानू ना तंग करे गलबात करन लई, या फिर बार बार सानू पुलिस स्टेशन ना जाना पवे पूरी जानकारी देने लई कि अक्सर दे विच होया की सीगा, तो ये वाली जिहड़ी तुम दसदा जो फोन लगे हुए आ, इसलिए लगे आ ताकि इस फोन तो तुम जो पुलिस नूं इनफॉर्म कर दो, एंबूलेंस भी तुम इतने बुलवा सकते हो, ताकि उस बंदे की जिहड़ी जान है वो बच सके। तुम दस दिए कि हाईवेज़ के उत्ते होंगे ने, तो 2-2 किलोमीटर की दूरी पर यह बने होंगे ने, तो अक्सर इदा भी होंगे कि हुण कई भी नहीं पता होंगे कि जिहड़े कह सकते जिहड़े दूजे शहर तो ने या दूजी थां तो ने, उन्होंने अक्सर यह नहीं पता होंगे कि ये चीज़ जिहड़ी आ अक्सर हैगी कादे लई है, और कित्थे बनी हुई है, मेरे कहने मतलब कि ये जड़ी जगह वा वो लोकेशन उन्होंने एग्जैक्ट नहीं पता होंगी, तो लोकेशन तो मैं तुम्हें दसदा इस दे अंदर ही जड़ा GPS सिस्टम होंगे कि जिदा ही आप बटन प्रेस करते हैं, तो अपने आप लोकेशन जी पुलिस स्टेशन वाले को एंबूलेंस वाले को जी ट्रैक हो जाती है, तो वह अपने आप जड़ा ने इत्थे पहुँच जाते हैं। तो इस दे नाल की है कि मतलब अगर किसी नूं लोकेशन के बारे नहीं पता, कोई जानकारी नहीं आ, तो वह इदा अपने आप ही लोकेशन उत्थे ट्रैक हो जाएगी, तो ये
ਇਹ ਬਹੁਤ ਜ਼ਿਆਦਾ ਜ਼ਰੂਰੀ ਚੀਜ਼ ਸੀਗੀ ਦੱਸਣੀ ਤੁਹਾਨੂੰ ਕਿ ਇਹ ਚੀਜ਼ ਆਖਿਰ ਹੈ ਕਾਹਦੇ ਲਈ। ਬਾਰ ਬਾਰ ਮੈਂ ਤੁਹਾਨੂੰ ਕਹਿ ਰਹੀ ਹਾਂ ਕਿ ਇਹ 2-2 ਕਿਲੋਮੀਟਰ ਦੀ ਦੂਰੀ ਦੇ ਵਿੱਚ ਹੈ। ਹੁਣ ਆਪਾਂ ਇਹਨੂੰ ਇਹ ਕਿ ਚਲਾ ਕੇ ਨਹੀਂ ਵੇਖ ਸਕਦੇ, ਕਿਉਂ ਕਿਉਂ ਕਿਉਂਕਿ ਇਹ ਨਹੀਂ ਪਤਾ ਹੁਣ ਇਹ ਵਰਕ ਕਰਦਾ ਕਿ ਨਹੀਂ ਕਰਦਾ। ਜੇ ਮੈਂ ਇਹਨੂੰ ਬਟਨ ਨੂੰ ਪ੍ਰੈਸ ਕਰਦੀ ਹਾਂ ਤਾਂ ਬਾਈ ਚਾਂਸ ਇਹ ਫੋਨ ਅਗਰ ਲੱਗ ਜਾਂਦਾ ਤਾਂ ਫੋਨ ਹੁਣ ਅਗਰ ਆਪਾਂ ਕਹਾਂਗੇ ਕਿ ਪੁਲਿਸ ਸਟੇਸ਼ਨ ਵੀ ਲੱਗ ਗਿਆ ਅਤੇ ਐਂਬੂਲੈਂਸ ਵਾਲੇ ਕੋਲ ਵੀ ਲੱਗ ਜਾਂਦਾ ਤਾਂ ਉਹਨਾਂ ਨੂੰ ਤਾਂ ਇੱਕ ਤਰ੍ਹਾਂ ਉਹ ਹੋਏਗਾ ਕਿ ਐਮਰਜੈਂਸੀ ਆ ਅਤੇ ਸਾਨੂੰ ਜਾਣਾ ਵਾ। ਬਟ ਹੁਣ ਜੇ ਮੈਂ ਨਹੀਂ ਵੀ ਪ੍ਰੈਸ ਕਰਦੀ, ਹੁਣ ਇਹ ਵੀ ਹੋ ਸਕਦਾ ਤੁਹਾਡੇ ਵਿੱਚੋਂ ਕਈ ਲੋਕ ਕਹਿਣਗੇ ਕਿ ਇਹ ਪ੍ਰੈਸ ਕਰਕੇ ਦੇਖੋ ਜੀ ਚੱਲਦਾ ਨਹੀਂ ਹੈਗਾ। ਮੈਂ ਇਹ ਚੀਜ਼ ਬਿਲਕੁਲ ਨਹੀਂ ਕਰਾਂਗੀ ਕਿਉਂਕਿ ਮੈਨੂੰ ਹੈ ਕਿ ਅਗਰ ਜੇ ਚੱਲ ਪਿਆ ਤਾਂ ਟਾਈਮ ਵੇਸਟ ਹੋ ਸਕਦਾ ਪੁਲਿਸ ਦਾ ਵੀ ਅਤੇ ਐਂਬੂਲੈਂਸ ਵਾਲਿਆਂ ਦਾ ਵੀ, ਤਾਂ ਕਿ ਉਹ ਇੱਥੇ ਪਹੁੰਚਣ, ਇਹ ਨਾਲ ਕੁਛ ਵੀ ਹਾਦਸਾ ਜਿਹੜਾ ਉਹ ਹੋ ਸਕਦਾ। ਇਸ ਲਈ ਆਪਾਂ ਰਿਸਕ ਨਹੀਂ ਲੈਣਾ ਚਾਹੁੰਦੇ, ਪਰ ਫਿਰ ਵੀ ਇੱਦਾਂ ਦੀ ਜਾਣਕਾਰੀ ਦੇਣਾ ਜਿੱਥੇ ਤੱਕ ਤੁਹਾਡੀ ਪਹੁੰਚਾਉਣੀ। ਇੱਥੇ ਨੰਬਰ ਵੀ ਲਿਖੇ ਹੋਏ ਆ ਤਾਂ ਤੁਹਾਡੇ ਕੋਲ ਅਗਰ ਫੋਨ ਆਪਣਾ ਹੈਗਾ ਤੁਸੀਂ ਇੱਥੋਂ ਦੀ ਫੋਨ ਵੀ ਕਰ ਸਕਦੇ ਹੋ। ਐਮਰਜੈਂਸੀ ਨੰਬਰ ਲਿਖੇ ਹੋਏ ਨੇ ਅਤੇ ਮੈਂ ਤੁਹਾਨੂੰ ਬਾਰ ਬਾਰ ਦੱਸ ਰਹੀ ਹਾਂ, ਇਹਨੂੰ ਕੁਛ ਕਰਨ ਦੀ ਜ਼ਰੂਰਤ ਨਹੀਂ ਹੈ। ਕੋਈ ਲੋਕਾਂ ਨੂੰ ਇਸ ਬਾਰੇ ਜਾਣਕਾਰੀ ਨਹੀਂ ਹੋਏਗੀ, ਮੈਂ ਪੁੱਛ ਕੇ ਦੇਦੀ ਹਾਂ ਫਿਰ ਵੀ ਕਿ ਕਿੰਨਾ ਕੁ ਕਿਸੇ ਨੂੰ ਪਤਾ। ਆਪਾਂ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਅੰਕਲ। ਸਤਿ ਸ਼੍ਰੀ ਅਕਾਲ। ਅੰਕਲ ਆ ਜਿਹੜਾ ਲੱਗਿਆ ਹੋਇਆ ਐਮਰਜੈਂਸੀ ਬੋਰਡ ਲੱਗਿਆ ਹੋਇਆ ਹੈ ਨਾ, ਇਹ ਕਾਹਦੇ ਲਈ ਆ ਤੁਹਾਨੂੰ ਪਤਾ? ਇਹਦੇ ਬਾਰੇ ਨਹੀਂ ਪਤਾ। ਨਹੀਂ ਪਤਾ? ਕਦੀ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ? ਯਾਰ ਲਾਈਟ ਲੂਟ ਪਾ ਰਿਹਾ ਹੈ, ਲਾਈਟ ਜਗਦੀ ਹੁੰਦੀ। ਅੱਛਾ, ਇਹਦੇ ਨਾਲ ਲਾਈਟ ਜਗਦੀ ਹੈ? ਜਗਦੀ। ਮੈਂ ਲਾਈਟ ਬਾਰੇ ਸੋਚਦਾ, ਮੈਂ ਲਾਈਟ ਲੂਟ ਹੋਣੀ ਹੈ। ਨਹੀਂ ਨਹੀਂ, ਇਹ ਮੈਂ ਤੁਹਾਨੂੰ ਦੱਸਦਾ, ਇਹ ਐਮਰਜੈਂਸੀ ਇਸ ਲਈ ਲਿਖਿਆ ਹੁੰਦਾ, SOS ਇਹਦੇ ਲਈ ਲਿਖਿਆ ਹੁੰਦਾ, ਜੇ ਕੋਈ ਸੜਕ ਹਾਦਸਾ ਵਾਪਰ ਜੇ ਤਾਂ ਇੱਥੋਂ ਦੀ ਫੋਨ ਹੋ ਜਾਂਦਾ। ਤੁਹਾਨੂੰ ਹੁਣ ਪਤਾ ਲੱਗ ਗਿਆ? ਹਾਂਜੀ, ਪਤਾ ਲੱਗ ਗਿਆ। ਤਾਂ ਪੁਲਿਸ ਸਟੇਸ਼ਨ 'ਤੇ ਜਾਣਾ, ਜਿੱਦਾਂ ਹੁਣ ਆਪਣੇ ਫੋਨ ਲੋਕ ਨਹੀਂ ਕੱਢਦੇ ਹੈ ਨਾ, ਤਾਂ ਇੱਥੋਂ ਦੀ ਇਸ ਲਈ ਇਹ ਕਿ ਫੋਨ ਅਸੀਂ ਉੱਥੇ ਲਗਾ ਸਕੀਏ, ਤਾਂ ਕਿ ਫਟਾਫਟ ਲੋਕੇਸ਼ਨ ਵੀ ਉਹਨਾਂ ਕੋਲ ਪਹੁੰਚ ਜੇ ਅਤੇ ਉਹ ਇੱਥੇ ਪਹੁੰਚ ਜੇ ਪੁਲਿਸ ਅਤੇ ਐਂਬੂਲੈਂਸ। ਹੁਣ ਪਤਾ ਲੱਗ ਗਿਆ? ਅਤੇ ਇੱਥੇ ਇੱਕ ਭਈਆ ਵੀ ਖੜ੍ਹੇ ਨੇ, ਉਹਨਾਂ ਨਾਲ ਵੀ ਗੱਲ ਕਰਦੇ ਨੇ ਕਿ ਉਹਨਾਂ ਨੂੰ ਪਤਾ ਭਈਆ, ਤੁਹਾਨੂੰ ਪਤਾ ਇਹ ਕਾਹਦੇ ਲਈ ਹੈ? ਨਹੀਂ ਇਹ ਨਹੀਂ ਮਾਲੂਮ। ਨਹੀਂ ਮਾਲੂਮ? ਆਪ ਯਹੀਂ ਪਰ ਰੇਡੀ ਲਗਾਤੇ ਹੋ? ਮੈਂ ਯਹੀਂ ਪਰ ਲਗਾਤਾ ਹੂੰ। ਅੱਛਾ, ਕਭੀ ਜਾਣਨੇ ਕੀ ਕੋਸ਼ਿਸ਼ ਨਹੀਂ ਕੀ ਜਿਹੜਾ ਡੱਬਾ ਜਿਹਾ ਲੱਗਿਆ ਕਾਹਦੇ ਲਈ ਲੱਗਿਆ? ਬੰਦੇ ਆਤਾ ਹੈ ਤਾਂ ਟੀਪ ਕੇ ਛੋੜ ਦਿੱਤੇ ਹੈ, ਬੋਲਦਾ ਇਹ ਕਾਲ ਕਰਨੇ ਕੇ ਲੀਏ। ਮੈਂ ਬੋਲਦਾ ਹਾਂ, ਕਾਲ ਕਰਨੇ ਕੇ ਲੀਏ। ਕਬ ਕਿਸਕੋ ਕਾਲ ਕਰਨੇ ਕੇ ਲੀਏ ਔਰ ਕਬ ਫੋਨ ਕਰਨਾ ਹੋਤਾ ਹੈ? ਅਜੇ ਜਹਾਂ ਇਸ ਪਰ ਨੰਬਰ ਜਾਇਆ ਹੋਗਾ ਵਹੀਂ ਕਾਲ ਜਾਏਗਾ। ਐਮਰਜੈਂਸੀ ਕੇ ਲੀਏ ਹੈ ਨਾ, ਕਹੀਂ ਰੋਡ ਪਰ ਕੋਈ ਖਤਰਾ ਹੋ ਗਿਆ, ਇਸੀ ਲਈ ਫੋਨ ਕਰਨੇ ਕੇ ਲੀਏ। ਤਾਂ ਇਸ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਕਿ ਇਸ ਤੋਂ ਪਹਿਲਾਂ ਜਦੋਂ ਮੈਂ ਰਫ ਗੱਲਬਾਤ ਕਰ ਰਹੀ ਸੀ ਉਹਨਾਂ ਨਾਲ, ਤਾਂ ਉਹਨਾਂ ਨੂੰ ਨਹੀਂ ਜਾਣਕਾਰੀ ਸੀ ਕਿ ਆਹ ਕਾਹਦੇ ਲਈ ਆ। ਪਰ ਜਿੱਦਾਂ ਹੁਣ ਇੱਕ ਹੋਰ ਜਿਹੜੇ ਅੰਕਲ ਨੇ ਪਿੱਛੇ ਅੱਗੇ ਖੜ੍ਹੇ ਨੇ, ਤਾਂ ਉਹਨਾਂ ਨੂੰ ਜਦ ਮੈਂ ਦੱਸਿਆ ਤਾਂ ਉਹਨਾਂ ਨੇ ਵੀ ਸੁਣ ਲਿਆ ਕਿ ਖਤਰਾ ਹੋ ਜਾਵੇ ਤਦ ਫੋਨ ਕਰਨਾ। ਪਰ ਮੋਸਟ ਆਫ ਦੀ ਪੀਪਲ, ਮੈਂ ਤੁਹਾਨੂੰ ਬਾਰ ਬਾਰ ਦੱਸ ਰਹੀ ਹਾਂ, ਉਹਨਾਂ ਨੂੰ ਨਹੀਂ ਪਤਾ ਹੁੰਦਾ ਇਹ ਕਾਹਦੇ ਲਈ ਹੈ। SOS ਲਿਖਿਆ, ਯਾਨੀ ਸੇਵ ਆਰ ਸੋਲਸ, ਜਿਹੜੀ ਸਾਡੀਆਂ ਜਿੰਦਾਂ ਨੇ ਉਹਨਾਂ ਨੂੰ ਬਚਾ ਕੇ ਰੱਖਣਾ ਅਤੇ ਔਨ ਦਾ ਸਪੋਰਟ ਬਚਾਉਣਾ, ਤਾਂ ਇੱਥੇ ਆਪਾਂ ਫੋਨ ਕਰ ਸਕਦੇ ਹਾਂ। ਤਾਂ ਦੋਸਤੋ, ਮੈਨੂੰ ਉਮੀਦ ਹੈ ਤੁਹਾਨੂੰ ਜਾਣਕਾਰੀ ਤੁਹਾਡੇ ਵਿੱਚੋਂ ਮੈਂ ਬਾਰ ਬਾਰ ਕਹਿ ਰਹੀ ਹਾਂ ਕਿ ਜਾਣਕਾਰੀ ਕਈਆਂ ਨੂੰ ਜ਼ਰੂਰ ਪਤਾ ਹੋਏਗੀ ਪਰ ਕਈਆਂ ਨੂੰ ਨਹੀਂ ਵੀ ਪਤਾ ਹੋਏਗੀ, ਤਾਂ ਉਹਨਾਂ ਨੂੰ ਇਹ ਜਾਣਕਾਰੀ ਦੇਣਾ ਬਹੁਤ ਜ਼ਿਆਦਾ ਜ਼ਰੂਰੀ ਸੀ। ਬੱਚੇ ਜਿਹੜੇ ਨੇ ਅਕਸਰ ਕਹਿ ਸਕਦੇ ਹਾਂ ਕਿ ਜਿਹੜੇ ਛੋਟੇ ਬੱਚੇ ਹੁੰਦੇ ਨੇ ਨਾ, ਸਵਾਲ ਪੁੱਛਦੇ ਨੇ ਕਿ ਆਹ ਚੀਜ਼ ਕੀ ਆ, ਉਹ ਚੀਜ਼ ਕੀ ਆ, ਲਿਟਲ ਛੋਟੀ ਛੋਟੀ ਚੀਜ਼ਾਂ ਜਿਹੜੀਆਂ ਨੇ ਉਹ ਬੱਚੇ ਪੁੱਛਦੇ ਹੁੰਦੇ ਨੇ। ਅਤੇ ਇੱਦਾਂ ਹੀ ਹੁਣ ਮੈਂ ਚਾਹਾਂਗੀ ਕਿ ਜੇ ਤੁਹਾਡੇ ਬੱਚੇ ਤੁਹਾਡੇ ਤੋਂ ਪੁੱਛਣ, ਜੇ ਤੁਹਾਨੂੰ ਨਹੀਂ ਵੀ ਪਤਾ ਸੀਗਾ ਤਾਂ ਜ਼ਰੂਰ ਤੁਸੀਂ ਉਹਨਾਂ ਨੂੰ ਪੂਰੀ ਇਨਫੋਰਮੇਸ਼ਨ ਦੇ ਦਿਓ ਕਿ ਆਹ ਅਕਸਰ ਬੋਕਸ ਜਿਹੜਾ ਹੁੰਦਾ ਕਾਹਦੇ ਲਈ ਹੈ। ਦੇਖ ਸਕਦੇ ਹੋ ਹਰ 2 ਕਿਲੋਮੀਟਰ 'ਤੇ ਬਾਰ ਬਾਰ ਕਹਿ ਰਹੀ ਹਾਂ ਕਿ ਲੱਗਿਆ ਹੁੰਦਾ, ਇਹ ਇਸ ਸਾਈਡ ਆ ਤਾਂ ਪਰਲੀ ਸਾਈਡ 2 ਕਿਲੋਮੀਟਰ 'ਤੇ ਜਿਹੜਾ ਇਹ ਦੂਜਾ ਬੋਕਸ ਲੱਗਿਆ ਹੋਏਗਾ, ਫਿਰ ਅੱਗੇ ਲੱਗਿਆ ਹੋਏਗਾ। ਹਾਈਵੇਜ਼ 'ਤੇ ਦੇਖਿਆ ਜਾਂਦਾ ਕਿਉਂਕਿ ਹਾਦਸੇ ਜਿਹੜੇ ਨੇ ਅਕਸਰ ਉੱਥੇ ਵਾਪਰਦੇ ਨੇ, ਜਿਹੜਾ ਲੋਕਲ ਏਰੀਆ ਹੁੰਦਾ ਜਿਹੜਾ ਉੱਥੇ ਹੁੰਦਾ, ਉੱਥੇ ਪੁਲਿਸ ਸਟੇਸ਼ਨ ਜਿਹੜੇ ਨੇ ਨਜ਼ਦੀਕ ਹੁੰਦੇ ਨੇ, ਤਾਂ ਉੱਥੇ ਫੋਨ ਕਰਨਾ ਵੀ ਜਿਹੜਾ ਈਜ਼ੀ ਹੁੰਦਾ। ਅਤੇ ਮੈਂ 2 ਜਣਿਆਂ ਨਾਲ ਗੱਲ ਕੀਤੀ, ਹੁਣ ਆਪਾਂ ਗੱਡੀ ਰੁਕਵਾ ਕੇ ਗੱਲ ਨਹੀਂ ਕਰ ਸਕਦੇ ਕਿਉਂਕਿ GT ਰੋਡ ਆ, ਹਾਈਵੇ ਆ, ਮੈਂ ਬਾਈਪਾਸ ਦੇ ਵਿੱਚ ਮੌਜੂਦ ਹਾਂ ਅਤੇ ਲੁਧਿਆਣਾ ਬਾਈਪਾਸ ਜਿਹਨੂੰ ਕਹਿੰਦੇ ਆ, ਅਤੇ ਇੱਥੇ ਮੈਂ ਕਿਸੇ ਨੂੰ ਰੁਕਵਾ ਕੇ ਨਹੀਂ ਪੁੱਛ ਸਕਦੀ। ਪਰ ਜਿਹੜੇ ਆਪ ਹੀ ਇੱਥੇ ਆਏ ਨੇ, ਮੈਂ ਉਹਨਾਂ ਨਾਲ ਜ਼ਰੂਰ ਗੱਲ ਕੀਤੀ ਆ ਜਿਨ੍ਹਾਂ ਤੋਂ ਪਤਾ ਲੱਗਿਆ ਕਿ ਉਹਨਾਂ ਨੂੰ ਇਹਦੇ ਬਾਰੇ ਬਿਲਕੁਲ ਜਾਣਕਾਰੀ ਨਹੀਂ ਸੀਗੀ। ਤਾਂ ਇਸੇ ਨਾਲ ਹੀ ਮੈਨੂੰ ਹੈ ਕਿ ਜ਼ਰੂਰ ਤੁਸੀਂ ਵੀ ਜਿਹੜਾ ਇਸਦੀ ਜਿਹੜੀ ਤੁਹਾਨੂੰ ਵੀ ਜੇ ਕਰਿਓਸਿਟੀ ਸੀਗੀ ਮਨ ਦੇ ਵਿੱਚ, ਤਾਂ ਤੁਹਾਨੂੰ ਜਵਾਬ ਜਿਹੜਾ ਉਹ ਮਿਲ ਗਿਆ ਹੋਏਗਾ ਕਿ ਪਤਾ ਲੱਗ ਗਿਆ ਹੋਏਗਾ ਕਿ ਇਹ ਹੁੰਦੇ ਕਾਹਦੇ ਲਈ ਨੇ। ਇਸਦੇ ਨਾਲ ਆਹ ਵਾਲੀ ਜਾਣਕਾਰੀ ਜਿਹੜੀ ਹੈ ਤੁਸੀਂ ਅੱਗੇ ਵੀ ਸ਼ੇਅਰ ਕਰਿਓ, ਬਾਕੀਆਂ ਨਾਲ ਵੀ ਸ਼ੇਅਰ ਕਰਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਇਹ ਜਾਣਕਾਰੀ ਲੋਕਾਂ ਤੱਕ ਪਹੁੰਚ ਸਕੇ, ਤਾਂ ਕਿ ਕੋਈ ਵੀ ਜਿਹੜੀ ਅਣਹੋਣੀ ਹੋਣ ਵਾਲੀ ਹੁੰਦੀ ਉਸ ਤੋਂ ਪਹਿਲਾਂ ਹੀ ਜਿਹੜਾ ਇਨਸਾਨ ਉਹ ਬਚ ਸਕੇ। ਉਮੀਦ ਕਰਦੀ ਹਾਂ ਵੀਡੀਓ ਚੰਗੀ ਲੱਗੀ ਹੋਏਗੀ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਜਾਣਕਾਰੀ ਜਿਹੜੀ ਆ ਫੈਲਣੀ ਚਾਹੀਦੀ ਹੈ ਕਿ ਅਕਸਰ ਇਹ ਚੀਜ਼ਾਂ ਹੁੰਦੀਆਂ ਕਾਹਦੇ ਲਈ ਨੇ। ਸਰਕਾਰ ਨੇ ਬਹੁਤ ਸਾਰੀਆਂ ਚੀਜ਼ਾਂ ਲਗਾਈਆਂ ਨੇ ਇਹੋ ਜਿਹੀਆਂ, ਪਰ ਇਹਦੇ ਬਾਰੇ ਕਈਆਂ ਨੂੰ ਨਹੀਂ ਪਤਾ ਹੁੰਦਾ, ਤਾਂ ਉਹ ਫਿਰ ਉਹ ਜੇ ਰਹਿ ਜਾਂਦੇ ਨੇ ਕਿ ਬਈ ਹੈ ਕਾਹਦੇ ਲਈ, ਪਤਾ ਹੀ ਨਹੀਂ। ਹੁਣ ਜਿਵੇਂ ਉਹਨਾਂ ਨੇ ਕਿਹਾ ਕਿ ਇਹ ਮੈਂ ਇੱਥੇ ਲਾਈਟ
ਤਾਂ ਇਸ ਨਾਲ ਹੀ ਇਹ ਚੀਜ਼ ਤੁਹਾਨੂੰ ਵੀ ਮੈਨੂੰ ਲੱਗਦਾ ਕਲੀਅਰ ਹੋ ਜਾਏਗੀ ਆਪਣੇ ਬੱਚਿਆਂ ਨੂੰ ਜ਼ਰੂਰ ਦੱਸਿਓ ਅਤੇ ਜਿਹੜੇ ਵੀ ਨੇ ਜ਼ਰੂਰ ਇੱਕ ਵਾਰ ਜ਼ਿਕਰ ਕਰਿਓ ਜਿੱਦਾਂ ਕਹਾਂਗੀ ਕਿ ਜੇ ਤੁਹਾਨੂੰ ਕੋਈ ਮਿਲਦਾ ਜਸਟ ਉਹਨੂੰ ਇੱਦਾਂ ਹੀ ਪੁੱਛਿਓ ਕਿ ਤੁਹਾਨੂੰ ਪਤਾ ਜਿਹੜੇ ਬੋਕਸ ਲੱਗੇ ਹੁੰਦੇ ਉਹਦੇ 'ਤੇ SOS ਲਿਖਿਆ ਹੁੰਦਾ ਐਮਰਜੈਂਸੀ ਲਿਖਿਆ ਹੁੰਦਾ ਉਹ ਕਾਹਦੇ ਲਈ ਹੈ ਫਿਰ ਦੇਖਿਓ ਤੁਹਾਨੂੰ ਤਰ੍ਹਾਂ ਤਰ੍ਹਾਂ ਦੇ ਜਵਾਬ ਜਿਹੜੇ ਨੇ ਉਹ ਮਿਲਣਗੇ ਜਿਹੜਾ ਬੋਕਸ ਲੱਗਿਆ SOS ਲੱਗਿਆ ਐਮਰਜੈਂਸੀ ਲਿਖਿਆ ਤੁਹਾਨੂੰ ਪਤਾ ਕਾਹਦੇ ਲਈ ਨਹੀਂ ਮੈਡਮ ਨਹੀਂ ਪਤਾ ਜੀ ਨਹੀਂ ਕਿਤੇ ਜਾਣਨ ਦੀ ਕੋਸ਼ਿਸ਼ ਕੀਤੀ ਕਿ ਕਾਹਦੇ ਲਈ ਇਹਨਾਂ ਵੇਲ ਹੀ ਨਹੀਂ ਮੈਡਮ ਜ਼ਿੰਦਗੀ 'ਚ ਕਿ ਇਹਨਾਂ ਚੀਜ਼ਾਂ 'ਚ ਵੀ ਧਿਆਨ ਦਿੱਤਾ ਜਾਵੇ ਇਹ ਹਰ ਜਿਹੜਾ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਹਾਈਵੇਜ਼ 'ਤੇ ਹੁੰਦਾ ਅਕਸਰ ਜਿੱਥੇ ਫੋਨ ਬਣਿਆ ਹੋਇਆ ਯਾਨੀ ਕਿ ਕੋਈ ਵੀ ਐਕਸੀਡੈਂਟ ਹੁੰਦਾ ਨਾ ਤਾਂ ਆਪਾਂ ਇੱਥੇ ਅੱਗੇ ਦਿਖਾਉਂਦੀ ਹਾਂ ਮੈਂ ਤੁਹਾਨੂੰ ਆ ਸਕਦੇ ਹੋ ਤੁਸੀਂ ਇੱਥੇ ਜਿਹੜਾ ਬਟਨ ਲੱਗਿਆ ਹੋਇਆ ਇਹਨੂੰ ਪ੍ਰੈਸ ਕਰਾਂਗੇ ਤਾਂ ਇੱਥੋਂ ਦੀ ਆਵਾਜ਼ ਜਾਏਗੀ ਉਧਰੋਂ ਆਵਾਜ਼ ਆਏਗੀ ਯਾਨੀ ਕਿ ਪੁਲਿਸ ਸਟੇਸ਼ਨ ਦੇ ਵਿੱਚ ਕਾਲ ਚਲੀ ਜਾਏਗੀ ਅਤੇ ਐਂਬੂਲੈਂਸ ਵਾਲਿਆਂ ਨੂੰ ਵੀ ਫੋਨ ਚਲਾ ਜਾਏਗਾ ਤਾਂ ਕਿ ਜੇ ਕੋਈ ਹਾਦਸਾ ਹੁੰਦਾ ਹੁਣ ਆਪਣਾ ਨੰਬਰ ਨਹੀਂ ਦਿੰਦੇ ਕਈ ਹੈ ਨਾ ਤਾਂ ਉੱਥੇ ਜਾਣਕਾਰੀ ਜਿਹੜੀ ਪਹੁੰਚ ਜਾਏਗੀ ਅਤੇ ਲੋਕੇਸ਼ਨ ਆਪਣੇ ਆਪ ਇਹਦੇ ਵਿੱਚ GPS ਸਿਸਟਮ ਵੀ ਹੈਗਾ ਆਪਣੇ ਆਪ ਟਰੈਕ ਹੋ ਜਾਂਦੀ ਹੈ ਲੋਕੇਸ਼ਨ ਠੀਕ ਹੈ ਇਸ ਲਈ ਇਹ ਚੀਜ਼ਾਂ ਹੁੰਦੀਆਂ ਹੁਣ ਤੁਹਾਡੇ ਨੋਟਿਸ 'ਚ ਆਈ ਤਾਂ ਆਪਣੇ ਦੋਸਤਾਂ ਨੂੰ ਜ਼ਰੂਰ ਪੁੱਛਿਓ ਕਿ ਤੁਹਾਨੂੰ ਇਸ ਬਾਰੇ ਪਤਾ ਸੀ ਕਿ ਨਹੀਂ ਜ਼ਰੂਰ ਮੈਡਮ ਜਾਣਕਾਰੀ ਕਿਵੇਂ ਲੱਗੀ ਬਹੁਤ ਵਧੀਆ ਲੱਗੀ ਮੈਡਮ ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਬੱਚੇ ਵੀ ਅੱਜ ਕੱਲ੍ਹ ਚਲਾਉਂਦੇ ਹੈ ਨਾ ਉਹਨਾਂ ਨੂੰ ਨਹੀਂ ਇੰਨੀ ਨੌਲੇਜ ਹੈਗੀ ਅਤੇ ਐਕਸੀਡੈਂਟ ਜ਼ਿਆਦਾ ਹੁੰਦੇ ਆ ਇਸ ਕਰਕੇ ਜਿੰਨੀ ਜ਼ਿਆਦਾ ਨੌਲੇਜ ਦਿੱਤੀ ਜਾਵੇ ਵਧੀਆ ਇਸ ਕਰਕੇ ਮਤਲਬ ਲੋਕਾਂ ਨੂੰ ਪਤਾ ਲੱਗਣਾ ਚਾਹੀਦਾ ਵਾ ਇਸ ਨਾਲ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਮੈਨੂੰ ਦਿਓ ਇਜਾਜ਼ਤ ਸਤਿ ਸ਼੍ਰੀ ਅਕਾਲ